हाँ जी, सत श्री अकाल वैलियो, की हाल चाल जी सारिਆਂ ਨੂੰ ਸਾਰਿਆਂ ਦੇ। ਮੈਨੂੰ ਲੱਗਦਾ ਨੀਂਦ ਜੀ ਖੁੱਲੀ ਨਹੀਂ ਆਪਣੀ। ਮੈਂ ਹੁਣ ਲੋਡ ਲਾਉਣ ਆ ਗਿਆ ਜੀ। ਤੁਹਾਨੂੰ ਪਤਾ ਹੀ ਹੈ ਵੀ ਰਾਤੀ ਮੈਂ ਦੱਸਿਆ ਸੀਗਾ ਵੀ ਉਹ ਕਹਿੰਦੇ ਵੀ ਸਵੇਰੇ ਲਾਵਾਂਗੇ ਲੋਡ, ਤੇ ਹੁਣ ਦਾਗ ਤਾਂ ਲਾਈ ਖੜਾ ਮੈਂ। ਗੇੜੀਆ ਆਇਆ ਆ, ਤਾਰਾਂ ਹੀ ਤਾਰਾਂ ਉੱਪਰ ਬਣਾਇਆ ਕਿ ਨਹੀਂ ਇਹ ਇੰਡੀਆ ਗੇਟ ਇਹਨਾਂ ਨੇ ਤਾਰਾਂ ਵਾਲਾ, ਜੰਗਲਿਆਂ ਵਾਲਾ। ਤੇ ਹੁਣ ਬੀਫ ਲਾਉਣੀ ਆ। ਇਹ ਸ਼ਿਪ ਕਰਦੇ ਓਵਰਸੀਜ਼, ਮੇਰੇ ਹਿਸਾਬ ਸ਼ਿਪ ਕਰਦੇ ਇਹ। ਇੱਧਰ ਧੁੰਦ ਪੈਣ ਲੱਗ ਪਈ ਹੈ ਕਿਉਂਕਿ ਸਮੁੰਦਰ ਕੰਢੇ ਦੇ ਲਾਗੇ ਲੌਂਗ ਬੀਚ ਆਇਆ ਮੈਂ। ਇੱਧਰ ਉਹ ਤੁਹਾਨੂੰ ਦੀਦੀ ਹੋਣੀ ਵੀ ਧੁੰਦ ਜਿਹੀ ਪਈ ਉਹ ਆ ਉੱਤੇ ਖੰਭਾ, ਉਹ ਜਿਹੜਾ ਉੱਧਰ ਉਹ ਇੰਡੀਆ ਗੇਟ ਜਿਹਾ ਬਣਿਆ ਤਾਰਾਂ ਵਾਲਾ, ਉਹ ਅੱਧਾ ਕੁ ਦਿਸ ਰਿਹਾ, ਅੱਧਾ ਕੁ ਨਹੀਂ ਦਿਸ ਰਿਹਾ। ਉੱਥੇ ਤਾਰਾਂ ਹੀ ਤਾਰਾਂ। ਇੱਥੇ ਕਿਹੜਾ ਤਾਰਾਂ ਘੱਟ ਆ ਸਾਰੀਆਂ, ਪਰ ਸੇਫਟੀ ਬੜੀ ਹੈ ਇੱਥੇ ਵਾਲੀਆਂ ਤਾਰਾਂ ਦੀ ਨਾ, ਬੜੀ ਸੇਫਟੀ ਨਾਲ ਰੱਖਦੇ ਤਾਰਾਂ ਇੱਥੇ। ਬੜੇ ਸਾਰੇ ਕੰਟੇਨਰ ਪਏ ਆ ਜਿਹੜੇ ਓਵਰਸੀਜ਼ ਜਾਂਦੇ ਆ। ਤੇ ਇਹ ਜਿਹੜਾ ਜਿੱਦਾਂ ਹੁਣ ਆਹ ਕੰਟੇਨਰ ਖੜਾ ਆ, ਇਹ ਵੀ ਓਵਰਸੀਜ਼ ਜਾਂਦੇ ਆ। ਤੇ ਇਹਨਾਂ ਦਾ ਇੱਦਾਂ ਆ ਥੱਲੇ ਜਿਹੜਾ ਜਿਹਦੇ ਉੱਤੇ ਫਰੇਮ ਦੇ ਪਈ ਆ, ਤੇ ਇਹਨਾਂ ਨੂੰ ਡਾਲੀ ਕਹਿ ਦਿੰਦੇ ਖਰੇ। ਤੇ ਇਹਨਾਂ ਦੇ ਉੱਤੇ ਲਿਆ ਕੇ ਕਰੇਨ ਦੇ ਨਾਲ ਰੱਖ ਦਿੰਦੇ ਆ ਟ੍ਰੇਲਰ ਨੂੰ, ਕੰਟੇਨਰ ਨੂੰ ਟ੍ਰੇਲਰ ਦੇ ਨਾਲ ਰੱਖ ਕੇ ਕੰਟੇਨਰ, ਤੇ ਫਿਰ ਮੁੜ ਕੇ ਇਹ ਕਹਿ ਲਓ ਵੀ ਆਹ ਥੱਲੇ ਸਾਰੀ ਚੈਸੀ ਆਉਂਦੀ ਹੈ ਤੇ ਇਹਦੇ ਉੱਤੇ ਰੱਖ ਦਿੰਦੇ ਆ। ਤੇ ਫਿਰ ਉਹਦੇ ਨਾਲ ਇਹ ਉੱਤੇ ਟਿਕਿਆ ਰਹਿੰਦਾ ਆ। ਤੇ ਫਿਰ ਮਤਲਬ ਕਿ ਜਦੋਂ ਜਾਂਦੇ ਆ ਸ਼ਿਪ ਦੇ ਉੱਤੇ ਜਾਂਦੇ ਆ, ਤੇ ਕੰਟੇਨਰ ਉੱਤੇ ਚੱਕਿਆ ਜਾਂਦਾ। ਉਹ ਕੰਟੇਨਰ ਦੇ ਵਿੱਚ ਫਸਾ ਕੇ ਕੰਟੇਨਰ ਚੱਕ ਲੈਂਦੇ ਆ, ਚੱਕ ਕੇ ਥੱਲੇ ਬਸ ਡਾਲੀ ਜਿਹੜੀ ਰਹਿ ਜਾਂਦੀ ਹੈ ਜੁਗਾੜ ਜਿਹਾ। ਹੁਣ ਆਪਣੇ ਵਾਲੇ ਜਿਹੜੇ ਟ੍ਰੇਲਰ ਆ ਇਹ ਫਿਕਸ ਨੇ, ਪੂਰਾ 1 ਪੀਸ ਆ। ਆਹ 2 ਪੀਸ ਟ੍ਰੇਲਰ ਆ ਕਹਿ ਲਓ। ਇੱਕ ਹੁੰਦਾ ਕੰਟੇਨਰ ਆ, ਇੱਕ ਥੱਲੇ ਚੈਸੀ ਹੈ ਜਿਹਨੂੰ ਕਹਿ ਲਓ ਆਪਾਂ, ਵੈਰੀ ਚੈਸੀ ਆ। ਸੋ ਮਿੱਤਰੋ, ਅੱਜ ਹੁਣ ਮੈਂ ਜਾਣਾ ਇੱਥੋਂ ਘਰ ਨੂੰ ਵਾਪਸ, ਤੇ ਤੁਹਾਨੂੰ ਥੋੜ੍ਹਾ ਜਿਹਾ ਦਿਖਾਵਾਂਗੇ ਅੱਜ LA, ਤੇ ਨਾਲੇ ਦਿਖਾਵਾਂਗੇ LA ਦੀ ਟ੍ਰੈਫਿਕ। ਅੱਜ ਵੈਸੇ ਸੈਟਰਡੇ ਆ, ਸੋ ਹੋਪਫੁਲੀ ਅੱਜ ਇੰਨੀ ਕੁ ਟ੍ਰੈਫਿਕ ਨਹੀਂ ਹੋਊਗੀ LA ਦੇ ਵਿੱਚ। ਪਰ ਕਈ ਵਾਰੀ ਪਤਾ ਕੋਈ ਨਹੀਂ ਹੁੰਦਾ, ਜਿੱਦਣ ਬੰਦਾ ਲੀਸਟ ਐਕਸਪੈਕਟ ਕਰਦਾ ਹੈਗਾ LA 'ਚ ਟ੍ਰੈਫਿਕ, ਉੱਦਣ ਜ਼ਿਆਦਾ ਟ੍ਰੈਫਿਕ ਪੈ ਜਾਂਦੀ ਆ, ਹੈ ਨਾ। ਤੇ ਗੱਡੀ ਧੋਣ ਵਾਲੀ ਹੋਈ ਹੋਊ ਫਿਰ। ਹੁਣ ਮੈਂ ਨੈਕਸਟ ਟ੍ਰਿਪ ਹੀ ਧੋਆਊਂਗਾ, ਕਿਉਂਕਿ ਤੁਹਾਨੂੰ ਨੈਕਸਟ ਟ੍ਰਿਪ ਆਪਾਂ ਇੱਕ ਨਵੀਂ ਚੀਜ਼ ਵੀ ਦਿਖਾਉਣੀ ਆ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੜਾ ਕਿਹੜਾ ਤਿਆਰ ਆ ਦੇਖਣ ਨੂੰ। ਉਹਦੇ ਹਿਸਾਬ ਨਾਲ ਫਿਰ ਬੰਦਾ ਟਰਾਈ ਕਰੂਗਾ ਵੀ ਕਿਹੜੇ ਹਿਸਾਬ ਨਾਲ, ਮੈਂ ਦੇਖੂੰਗਾ ਕਿਹੜੇ ਹਿਸਾਬ ਨਾਲ ਸ਼ੋਅ ਕਰਨੀ ਆ ਚੀਜ਼ ਉਹ, ਤੇ ਵਧੀਆ ਚੀਜ਼ ਹੋਊਗੀ। ਬੱਬਾ ਤੁੱਕ ਰੱਖੇ, ਤੇ ਕਰਾਂਗੇ ਤੁਹਾਡੇ ਨਾਲ ਗੱਲਾਂ ਬਾਤਾਂ। ਆਹ ਛੋਟਾ ਕੰਟੇਨਰ ਆ, ਪਰ ਇਹਦੇ ਐਕਸਲ ਜ਼ਿਆਦਾ, ਇਹਦੇ ਵਿੱਚ ਮੈਨੂੰ ਲੱਗਦਾ ਸਮਾਨ ਹੀ ਨਹੀਂ ਜ਼ਿਆਦਾ ਭਾਰਾ ਲੱਦਿਆ ਹੋਣਾ ਆ। ਆਹ ਵਾਲੇ ਦੇ ਕੰਟੇਨਰ ਦੇ ਮਗਰ 3 ਐਕਸਲ ਨੇ, ਟਰਾਈਡਮ ਮਗਰ, ਤੇ ਕੰਟੇਨਰ ਛੋਟਾ ਆ। ਪਰ ਕੰਟੇਨਰ ਹੈਗਾ ਜੀ ਇਹ ਕਿੰਨੇ ਫੁੱਟਾ ਸਾਲਾ, 28 ਫੁੱਟਾ ਲੱਗਦਾ। ਪਰ ਮੈਨੂੰ ਲੱਗਦਾ ਇਹ 'ਚ ਲੋਡ ਭਾਰਾ ਹੋਊਗਾ ਤਾਂ ਇਹਨੂੰ ਟਰਾਈਡਮ ਪਾਇਆ ਇਹਨਾਂ ਨੇ ਮਗਰ। ਮਤਲਬ ਕਈ ਵਾਰੀ ਚੀਜ਼ ਜਗ੍ਹਾ ਘੱਟ ਘੇਰਦੀ ਆ, ਭਾਰ ਜ਼ਿਆਦਾ ਹੁੰਦਾ ਨਾ, ਉਹ ਚੱਕਰ। ਉਹ ਦੇਖੀ ਭਰਾਵਾ, ਪਰ ਭੈਣ 'ਚ ਫੜ ਦੇਣੇ ਜਿਹੜੇ ਐਕਸਲ ਉਕਸਲ ਜਿਹੇ ਬੰਦੇ ਨੇ। अरे करना क्या चाहते हो? ਗੱਡੀ ਚਾੜ੍ਹਤੀ ਆਪਾਂ ਪਿੰਡ ਨੂੰ, ਤੇ ਹੁਣ ਮੈਂ ਹੈਗਾ LA ਦੇ ਵਿੱਚ ਲੌਂਗ ਬੀਚ। ਇਹ ਵੈਸੇ ਨਿੱਕੇ ਨਿੱਕੇ ਸ਼ਹਿਰ ਨੇ ਕਈ,
ਲੌਂਗ ਬੀਚ, ਐਨਾਹਾਈਮ, ਇੱਧਰ ਨਿੱਕੇ ਨਿੱਕੇ ਸ਼ਹਿਰ ਨੇ, ਬਹੁਤ ਸ਼ਹਿਰ ਨੇ, ਪਰ ਆਪਾਂ ਸਾਰੇ ਇਸ ਏਰੀਆ ਨੂੰ LA ਕਹਿ ਦਈਦਾ ਨਾ। ਅਤੇ ਇੱਥੋਂ ਲੱਗਣੇ ਆਪਾਂ ਨੂੰ 1.25 ਘੰਟੇ ਲੱਗਣੇ ਪਿੰਡ ਦੇ। ਜੇ ਟਰੈਫਿਕ ਨਾ ਮਿਲਿਆ ਤਾਂ ਧੁੰਦ ਜਿਹੀ ਪਈ ਉਹ ਮਾੜੀ ਮਾੜੀ, ਪਰ ਚੱਲਦੀ ਇੰਨੀ ਕੁ ਧੁੰਦ ਤਾਂ ਮਤਲਬ ਕਿ ਸਿਆਲਾਂ ਦਾ ਆਗਮਨ ਹੋ ਗਿਆ ਹੈ। ਅਤੇ ਆਹ ਜਿਹੜਾ ਹੈਗਾ ਮੂਹਰੇ ਹੁਣ ਸਕੇਲ ਆ ਗਿਆ ਆ, ਆਹ ਕਾਪੀ ਜੀ ਦੱਸਦੀ ਲੈ ਆ ਗਈ ਗ੍ਰੀਨ ਲਾਈਟ। ਸਕੇਲ ਵੀ ਮੈਨੂੰ ਲੱਗਦਾ ਬੰਦ ਹੀ ਆ ਮੂਹਰੇ, ਸੋ ਫਿਕਰ ਨੋਟ, ਕੋਈ ਚੱਕਰ ਨਹੀਂ। ਆਪਾਂ ਹੁਣ ਗੱਡੀ ਕਰ ਦੇਣੀ ਸਿੱਧੀ ਗੂੰਗੀ। ਸਕੇਲ ਕਲੋਜ਼, ਡੂ ਨਾਟ ਐਂਟਰ ਲਿਖਿਆ ਉਹਨੇ ਨੇ ਬੈਲੇ ਨੇ। ਅਤੇ 405 'ਤੇ ਇਹ ਨੌਰਥ ਮਾਊਂਟ ਸਕੇਲ। ਲੌਂਗ ਬੀਚ ਤੋਂ ਜਦੋਂ ਆਪਾਂ ਨਿਕਲਦੇ ਹਾਂ ਧੁੰਦ ਕਾਫੀ ਆ। ਕੈਮਰਾ ਤੁਹਾਨੂੰ ਪਤਾ ਹੀ ਹੈ, ਕੈਮਰਾ ਜਿਹੜਾ ਆ ਥੋੜ੍ਹੀ ਵਿਜ਼ੀਬਿਲਿਟੀ ਜ਼ਿਆਦਾ ਹੁੰਦੀ ਹੈ ਕੈਮਰੇ ਦੇ ਵਿੱਚ, ਪਰ ਉਹਦਾ ਧੁੰਦ ਜਿਹੜੀ ਆ ਕਾਫੀ ਆ, ਪਰ ਨੋਟ ਬੈਡ। ਫਿਰ ਵੀ ਆਹ ਜਿਹੜਾ ਕੁੱਪੇ ਜਿਹੇ ਉੱਤੇ ਲੱਗੇ ਉਹਨਾਂ ਲਈ ਆ, ਜਿਨ੍ਹਾਂ ਨੂੰ ਕਈਆਂ ਨੂੰ ਰੈੱਡ ਲਾਈਟ ਆਈ ਹੁੰਦੀ ਆ ਅਤੇ ਉਹ ਦੌੜਦੇ ਆ, ਅਤੇ ਉਹਨਾਂ ਵਾਸਤੇ ਸਕੈਨ ਕਰ ਲੈਂਦੇ ਫਿਰ ਉਹਨਾਂ ਨੂੰ ਇਹ। ਜਦੋਂ LA ਲੋਡ ਲਾ ਕੇ ਘਰ ਨੂੰ ਜਾਈਦਾ, ਜਿੱਦਾਂ ਅੱਗੇ ਇੰਡੀਆ 'ਚ ਡਰਾਈਵਰ ਕਹਿੰਦੇ ਨਹੀਂ ਹੁੰਦੇ ਵੀ ਦਿੱਲੀਓਂ ਏਅਰਪੋਰਟ ਤੋਂ ਆਈਦਾ ਅਤੇ ਸ਼ਾਹਬਾਦ ਰੋਕੇ ਉਹ ਜਿਹੜੀ ਪੀਰਾਂ ਦੀ ਜਗ੍ਹਾ ਵੀ ਉੱਥੇ ਮੱਥਾ ਟੇਕ ਕੇ ਜਾਈਦਾ। ਬਸ ਤੁਸੀਂ ਲਾ ਲਓ ਸਾਹਿਬ ਵੀ ਉਹੀ ਸਿਸਟਮ ਇੱਥੇ ਆ। ਬਈ ਜਦੋਂ LA ਲੋਡ ਲਾ ਕੇ ਆਈਦਾ ਅਤੇ ਕੈਸਟਕ ਪਾਇਲਟ ਦੇ ਮੂਹਰੇ ਵਾਲੇ ਟਾਕੋ ਟਰੱਕਾਂ 'ਤੇ ਮੱਥਾ ਟੇਕ ਕੇ ਜਾਈਦਾ ਆਪਾਂ। ਇਹ ਟਾਕੋ ਟਰੱਕ ਇੱਦਾਂ ਦੇ ਆ ਵੀ ਬੇਕਰਸਫੀਲਡ ਇੱਦਾਂ ਦਾ ਰੈਸਪੀ ਹੈ ਨਹੀਂ, ਇਹਨਾਂ ਕੋਲ ਸਵਾਦ ਹੈ ਨਹੀਂ। ਬੇਕਰਸਫੀਲਡ ਵਾਲਿਆਂ ਦੀ ਆਪਣੀ ਖਾਸੀਅਤ ਆ, ਇਹਨਾਂ ਦੀ ਆਪਣੀ ਖਾਸੀਅਤ ਆ। ਸੋ ਇਸ ਕਰਕੇ ਆਪਾਂ ਇੱਥੇ ਜ਼ਰੂਰ ਰੁਕੀਦਾ ਜੇ ਟਾਈਮ ਹੋਵੇ ਤਾਂ, ਅਤੇ ਜੇ ਰੋਟੀ ਖਾਣ ਦਾ ਸਮਾਂ ਬਣਿਆ ਹੋਵੇ ਹੈ ਨਾ। ਹੁਣ ਇੱਦਾਂ ਨਹੀਂ ਨਾ ਸਵੇਰੇ 6 ਵਜੇ ਆ ਕੇ ਇੱਥੇ ਤਾਂ ਖੜ੍ਹ ਜੀ ਟਾਕੋ ਖਾ ਕੇ ਜਾਣੇ, ਉਹ ਨਹੀਂ। ਮਤਲਬ ਕਿ ਜਦੋਂ ਰੋਟੀ ਪਾਣੀ ਦਾ ਟਾਈਮ ਹੋਵੇ ਤਾਂ ਫਿਰ ਇੱਥੇ ਖੜ੍ਹ ਜੀਦਾ ਆਪਾਂ। ਅਤੇ ਇੱਥੇ ਖੱਬੇ ਹੱਥ ਨਾਲ ਹੀ ਇੱਥੇ ਟਾਕੋ ਟਰੱਕ ਆ ਜਾਣੇ, ਸੜਕ 'ਤੇ 4-5 ਟਾਕੋ ਟਰੱਕ ਖੜ੍ਹੇ ਹੁੰਦੇ ਆ। ਅਤੇ ਇਹਨਾਂ 4-5 ਦਾ ਹੀ ਆਪਣਾ ਆਪਣਾ ਸਵਾਦ ਆ, ਵੱਖਰੇ ਵੱਖਰੇ ਨੇ, ਆਪਣਾ ਆਪਣਾ ਇਹਨਾਂ ਦਾ ਸਵਾਦ ਆ ਸਾਰਿਆਂ ਦਾ। ਆਹ ਟਰੱਕਾਂ ਟਰੁੱਕਾਂ ਵਾਲੇ ਜਿਹੜੇ ਖੜ੍ਹੇ ਆ, ਕਈ ਤਾਂ ਇੱਥੇ ਗੱਬੇ ਹੀ ਆਪਣਾ ਜਿੱਥੇ ਟਰਨਿੰਗ ਲੇਨ ਇਹਦੇ ਵਿੱਚ ਟਰੱਕ ਖੜ੍ਹਾ ਕੇ ਅਤੇ ਚਲ ਜਾਂਦੇ ਅੰਦਰ ਟਾਕੋ ਬੈਲਾਂ 'ਤੇ, ਟਾਕੋ ਟਰੱਕਾਂ 'ਤੇ। ਪਰ ਮੈਂ ਇੱਕ ਵਾਰੀ ਮਾਮਿਆਂ ਨੂੰ ਟਿਕਟਾਂ ਦਿੰਦੇ ਦੇਖਿਆ ਸੀਗਾ, ਜਿਹੜੇ ਮੂਹਰੇ ਟਰੱਕ ਖੜ੍ਹਾ ਦਿੰਦੇ ਉਹਨਾਂ ਨੂੰ। ਅਤੇ ਇਸ ਕਰਕੇ ਉੱਦਣ ਤੋਂ ਬਾਅਦ ਆਪਾਂ ਖੜ੍ਹਾਇਆ ਨਹੀਂ ਗੱਬੇ ਟਰੱਕ। ਆਹ ਇੱਕ ਪਹਿਲਾ ਟਾਕੋ ਟਰੱਕ ਆਹ ਆ, ਇਹਨਾਂ ਦਾ ਕੰਮ ਵਧੀਆ ਹੈ। ਗੁੱਡ ਮੈਨ ਦੀ ਲਾਲਟਣ ਉੱਤੇ ਖੰਭਾ ਬਿਜਲੀ ਵਾਲਾ, ਅਤੇ ਇੱਕ ਟਾਕੋ ਟਰੱਕ ਆਉਣਾ ਜਿਹੜਾ ਜਿੱਥੇ ਉਹ ਟਰੱਕ ਅੰਦਰ ਨੂੰ ਜਾਣ ਡਿਆ ਉਹਦੇ ਲਾਗੇ ਇੱਕ ਟਾਕੋ ਟਰੱਕ ਆ। ਅਤੇ ਇੱਕ ਉਹ ਖੱਬੇ ਪਾਸੇ ਖੜ੍ਹਾ ਹੈ ਟਰੱਕ ਸਟਾਪ ਦੇ ਨਾਲ, ਸੜਕ 'ਤੇ ਖੱਬੇ ਪਾਸੇ ਚਿੱਟੇ ਰੰਗ ਦਾ ਖੜ੍ਹਾ ਉਹ ਟਾਕੋ ਟਰੱਕ ਆ। ਅਤੇ ਇੱਕ ਹੋਰ ਲੱਗਾ ਹੁੰਦਾ ਇੱਥੇ ਕਈ ਵਾਰੀ ਹੈ ਨਾ। ਅਤੇ ਕਾਫੀ ਮਤਲਬ ਕਿ ਚੱਕਰ ਪੈਂਦਾ ਇਹਨਾਂ ਦਾ, ਵਧੀਆ ਰੋਟੀ ਪਾਣੀ ਵਧੀਆ ਬਣਾਉਂਦੇ ਆ। ਇੱਕ ਆਹ ਟਾਕੋ ਟਰੱਕ ਖੜ੍ਹਾ ਆ, ਅਤੇ ਸੋਹਣਾ ਕੰਮ ਚੱਲਦਾ ਇਹਨਾਂ ਦਾ ਇਸੇ ਕੰਮ ਕਰਕੇ, ਟਾਕੋ ਟਰੱਕਾਂ ਕਰਕੇ ਹੀ। ਅਤੇ ਵਧੀਆ ਸਟਾਪ। ਚਲੋ ਆਹ ਮੈਨੂੰ ਮਿਲ ਗਈ ਆ ਪਾਰਕ, ਆ ਪਾਮ ਟਰੀਜ਼ ਦੇ ਲਾਗੇ ਪਾਇਲਟ ਦੇ ਮੂਹਰੇ ਆਪਾਂ ਪਾਰਕ ਲਾ ਲੈਣਾ ਟਰੱਕ। ਫਿਰ ਜਾਵਾਂਗੇ ਪਾਇਲਟ ਦੇ ਅੰਦਰ ਫਰੈਸ਼ ਫਰੈਸ਼ ਹੋ ਕੇ, ਤਾਂ ਫਿਰ ਟਾਕੋ ਛਾਕੋ ਛਕਾਂਗੇ, ਫੀਲਿੰਗਾਂ ਲਵਾਂਗੇ, ਨਜ਼ਾਰੇ ਲਵਾਂਗੇ ਜ਼ਿੰਦਗੀ ਵਾਲੇ। ਆਹ ਕੀ ਆਈਟਮ ਆ ਵੀ, ਬੱਲੇ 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 ਵੀ। ਹਮਰ ਦੇ ਟਾਇਰ ਕਿੰਨੇ ਸੋਹਣੇ ਉਹ ਸਾਲੇ ਦੇ, H2 ਆ ਮਿੱਤਰੋ। ਸਭ ਤੋਂ ਮਤਲਬ ਕਿ ਹਮਰ ਜਿਹੜਾ H2 ਆ ਜ਼ਿਆਦਾ ਰੋਡ 'ਤੇ ਆ, ਪਰ ਜਿਹੜਾ H1 ਆ ਜਿਹੜਾ ਫੌਜੀਆਂ ਕੋਲ ਹੁੰਦਾ, ਜਾਂ ਜਿਹਨੂੰ ਹੰਬੀ ਕਹਿ ਦਿੰਦੇ ਆ, ਸਭ ਤੋਂ ਸਿਰਾ ਤਾਂ ਬਾਬੇ ਉਹੀ ਚੀਜ਼ ਆ। ਪਰ ਟਾਇਰ ਦੇਖੋ ਇਹਦੇ ਕਿੱਡੇ ਕਿੱਡੇ ਆ, ਨੈਟੋ ਦੇ ਮਡ ਗ੍ਰੈਪਲਰ ਪਾਏ ਪਏ ਨੇ। ਮੈਨੂੰ ਇਹਨਾਂ ਟਾਇਰਾਂ ਦੀ ਪਛਾਣ ਹੈ, ਕਿਉਂਕਿ ਮੈਂ ਇਹ ਜੀਪ ਨੂੰ ਪਾਉਣੇ ਆਪਣੀ ਨੂੰ, ਰੈਗੂਲਰ ਨੂੰ ਕਿਤੇ ਪਾਵਾਂਗੇ ਹੈ ਨਾ। ਸਿਰਾ ਲਾਇਆ ਪਿਆ ਸੀ ਹਮਰ ਵਾਲਾ ਬਾਈ ਨੇ, ਅਤੇ ਟੋ ਟਰੱਕ ਨਾਲ ਵੀ ਵੱਡਾ ਲੱਗਣ ਡਿਆ ਸੀ, ਮਗਰ ਉਹਦੇ ਉੱਤੇ ਚੜ੍ਹਿਆ ਟੋ ਟਰੱਕ ਦੇ ਇਹ ਹਮਰ। ਮੈਂ ਆ ਗਿਆ ਟਾਕੋ ਟਰੱਕ ਜਿਹੜਾ ਪਾਇਲਟ ਦੇ ਮੂਹਰੇ, ਉੱਥੇ ਆਊਟਰ ਦਿੱਤਾ ਮਾਰ, ਅਤੇ ਸਟਿੱਕਰ ਹੀ ਨਹੀਂ ਲਾਇਆ, ਕਹਿੰਦੇ 6 ਫੁੱਟ ਦੂਰ ਹੋ ਇੱਕ ਦੂਜੇ ਤੋਂ, ਸੋਸ਼ਲ ਡਿਸਟੈਂਸ ਹੈ। ਓਕੇ ਜਨਾਬ। ਆਹ ਇਹਨਾਂ ਦਾ ਹੈਗਾ ਮੈਨਿਊ, ਉਹ ਖੜਾ ਆਪਣਾ ਪੀਟ ਬਿਗ ਔਰੇਂਜ,
सड़क ते खड़ा पे आप फीलिंग चल रही पूरी चुपाए पे नेरे में इन्होंने भी पीटर बैठा हुआ बरीटो टाको तोरता बेरिया पता नहीं की है मैं इन्होंने सारी चीज़ा नहीं खादियाँ मैं तुम झूठ बोला काफ़ी गुड मैन की लाडन उत्ते कंबा बिजली वाला काम होंगे इधर भी टाको ट्रक खड़ा जो मैं पहले गल करता जी एक टाको ट्रक खड़ा है एक थोड़ा जहा पार्किंग जी के अंदर नहीं खड़ा होंगे W900 आउन डे बल्ले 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 सिरा ही करा पहली टाको ट्रक खड़ा एक जिते डाज का रैन आउन डे वापस इधर नहीं निका जिहा इत्थे ट्रक स्टॉप है कैस्टक ट्रक स्टॉप इत्थे अगे जिवें कोई नैस्टक का कार हुंदा वो चलदा हुंदा अज मित्रों लोड तो हैगा खाली ट्रक पर हुण ग्रेवाइन हिल चढ़न लगा नॉर्थ बाउंड में तो इत्थों अपना तो खाली ट्रक है तो जिहड़े लोडे ट्रक होंदे कई बार मैं भी गिनती करदा हुंदा बंदे चढ़ा के आउंदे मगरों बढ़ा के जिन्नी डिस्टेंस निकल जाए उन्नी वधिया है ना आ जाओ हुण तुहानूं दिखाउने ग्रेवाइन वाली हिल ग्रेवाइन हिल की खासियत यह आ इत्थे जो आप चढ़ते हैं ना नॉर्थ बाउंड तो जी फ्रीवे घूम जाता पुट्ठा हो जाता इंडिया वांगू हुण खब्बे पासे गड्डियां चढ़ रही तो सज्जे पासे वाली जी ट्रैफिक आ अपने डाउन साउथ बाउंड वाली जी ट्रैफिक आ वो दूजी आ खड्ड जी के परले पासे आ रही है ट्रैफिक तो मतलब कि इंडिया वाला हिसाब हो जाता है ना भी खब्बे पासे जान वालियां ते सज्जे पासे आउण वालियां गड्डियां हो जांदियां ते इह इत्थे खासियत हैगी ग्रेवाइन वाली हिल दी बेकरसफील्ड गड्डी पहुँच गई आ ट्राला मैं यार्ड 'ਚ ड्राप कर आया ਸੀਗਾ ਤੇ ट्रक लैके आया हूँ मैं पीटरवुड ਤੇ ਗਿਆ ਸੀਗਾ ਪਹਿਲਾਂ पीटरवुड ਦੇ ਜਾ ਕੇ ਤੇ ਮੈਂ ਲਿਆਂਦੇ ਨਵੇਂ ਸ਼ਾਕਸ ਤੇ ਨਾਲੇ ਨਾ ਇੱਕ ਆਪਣਾ ਕਲੈਂਪ ਜਿਹਾ ਸੀਗਾ ਉਹ ਲੀਕ ਕਰਦਾ ਸੀਗਾ ਐਗਜ਼ੌਸਟ ਕਲੈਂਪ ਜਿਹਾ SCR ਬਾਕਸ ਤੋਂ ਪਹਿਲਾਂ ਤੇ ਉਹਦੇ ਕਰਕੇ ਥੋੜਾ ਪਾਵਰ ਲਾਸ ਵੀ ਸੀਗਾ ਤੇ ਇੱਕ ਥੱਲੇ ਫਰਾਟੇ ਜੇ ਮਾਰਦਾ ਸੀ ਟਰੱਕ ਜਿਹੜਾ ਸੱਪ ਫੰਕਾਰੇ ਜੇ ਮਾਰਦਾ ਹੁੰਦਾ ਤੇ ਉਹ ਕੰਮ ਭੈੜਾ ਲੱਗਦਾ ਸੀ ਤੇ ਤਾਂ ਮੈਂ ਕਿਹਾ ਚੱਲ ਨਾਲੇ ਉਹ ਵੀ ਕੰਮ ਕਰਾ ਲਈਏ ਤੇ ਹੁਣ ਮੈਂ ਇੱਧਰ ਆਪਣੇ ਬਾਈਆਂ ਕੋਲ ਆ ਗਿਆ ਮਕੈਨਿਕਾਂ ਕੋਲ ਮੀਗੇ ਦੋ ਭਰਾ ਵਧੀਆ ਬੰਦੇ ਆ ਸ਼ੌਂਕ ਨਾਲ ਕੰਮ ਕਰਦੇ ਇਹ ਬੈਲੀ ਇੱਧਰ ਆਇਆ ਸੀਗਾ ਮੈਂ ਕਿਹਾ ਚੱਲ ਕਰਾ ਲਈਏ ਕੰਮ ਲਓ ਜੀ ਟਰੱਕ ਲੈ ਕੇ ਆ ਗਏ ਆਪਾਂ ਡਾਕਟਰ ਕੋਲੇ ਤਾਂ ਆਏ ਆ ਇਹਦੇ ਸ਼ਾਕ ਲੀਕ ਕਰ ਗਏ ਸੀ ਮਗਰਲੇ ਦੋਨੇ ਤਾਂ ਲੀਕ ਕਰਦੇ ਆ ਤੇ ਜਿਹੜੇ ਮੋਹਰੇ ਹੈਗੇ ਆ ਇਹ ਥਲੇ ਇਹ ਠੀਕ ਆ ਹਲੇ ਪਰ ਆਪਾਂ ਹੁਣ 40 ਚੇਂਜ ਕਰਾਣੇ ਆ ਹਾਂ ਇੱਕ ਵਾਰੀ ਮੈਂ ਕਿਹਾ ਸਾਰਾ ਕੰਡਾ ਕੱਢ ਦਈਏ ਆ ਵੀ ਠੀਕ ਆ
पर हुण चारी मैं ठीक कर लेने नवे पालने मनरो के शार्क्स पाने हुण मनरो वाले जेह्ड़े वधिया ने Right now. Oh yeah. I'm actually next time I'm gonna go with the the Roadmaster or something. Oh, with the big guys that are fat, those. The expensive ones. Yeah, I'm gonna try those next time. Give it a try. Yeah, I just don't want to spend too much money this time. Oh yeah, this one's not bad. Yeah. Like like 100 bucks a shot clock down here, right? Yeah, these one I got them for like 73 bucks a piece. Roadmaster things like 100, 120 bucks a piece. What's it? 100, 120 bucks for the Roadmaster. Roadmasters? Okay. Yeah, but it's like a $30, $40 difference. Mm-hmm. Yeah, but I usually don't install them because most people don't install them. Most people don't Oh, want so they didn't put the gasket They didn't in put the it? gasket in it. Oh, that's the thing. Yeah, so Okay. it was really just expensive. But I'll put the clamp on since it was cheap. Like, we just put the thing on. Already. Yeah, big one. Yeah. I think the gasket is messed up because when they did the SCR relocation, you know, Oh, yeah. they opened it up. So They opened it up. yeah. We might just need to change the gasket out right now. I'll let you know. They probably didn't put the gasket in at all because sometimes a lot of people they get a little lazy. Okay. So we'll get it done. And let me grab if the. it's missing the gasket, I'll just put the gasket and leave that same clamp. Okay. Just use the new clamp. So yeah, it's like 13 bucks. So Yeah. yeah, just let's get done with it. Yeah. Yeah, I think two of the back ones they are You want to do the leaking. 4 drives? Hmm? Just Oh, the 4 yeah. drives? Hey, well, how many months? Can you give me some? Yeah. Oh fuck. You done? Oh fuck. Yeah, I bet you that happened. Too tight? Pliers. Yeah, that happens usually with this type of shot. You get the pliers and grab it. See, this thing is going down with its own weight. What's going on, bro? The Oh shot. yeah, that means it's fucking bad. Yeah. That means it's super bad. Mhm. Once it goes on like that. Yeah, with its own weight, exactly like you said. ਆਪੇ ਚੱਲਾ ਜਾਂਦਾ ਸਾਰਾ ਥੱਲੇ ਨੂੰ ਆਪਣੇ ਭਾਰ ਨਹੀਂ Motherfucker's done. Yeah. Hey, you know what? Soon enough, they're gonna start fucking up your tires too. For driving like that. Yeah, hey bro, I already knew it. Like it was leaking because last week I did the cross on the tires, and you crossed. I posted a video and somebody commented, your shocks are leaking. Your shocks are leaking. Yeah. I was like, damn, that's cool. That bad they caught you. Oh, that's funny. Oh shit! Oh, that's all good. Almost slammed that shit in your feet. Yeah, just go right there and back it. I'll take it to the back. Okay. Hey, Jack, are my cutters on top of there anywhere? Some red cutters? Let me see. I think they're somewhere back there. Yeah, I see it. Oh yeah, can you handle it? Where you at? Oh, right. Okay. That bad. One of them was good. The other one was going down. What's that? I think one of them was going down already. Oh, okay. Is it? One of them came down pretty easy. I pushed. ਲਓ ਜੀ ਬਈਓ ਅੱਜ ਆਪਾਂ ਗੇਮ ਇੱਕ ਪਾਤੀ ਆ ਹੋਰ ਸ਼ਾਕ ਦੇ ਚੇਂਜ ਕਰਨ ਨਾਲ
ਸਟੀਅਰਿੰਗ ਜਿਹੜਾ ਆਪਾਂ ਪੱਟਾਂ ਦੇ ਨਾਲ ਲਾਤਾ ਜੀ, ਨੀਵਾਂ ਕਰਤਾ ਕਾਫੀ। ਪਹਿਲਾਂ ਇਹ ਹੁੰਦਾ ਸੀ ਇੱਥੇ ਰਹਿੰਦਾ ਸੀ ਪਹਿਲਾਂ, ਇੱਥੇ ਹੁਣ ਇਹ ਜਾਂਦਾ ਜੀ ਇਦਾਂ ਸਿੱਧਾ ਹੋ ਜਾਂਦਾ। ਕਹਿ ਲਓ ਇੱਕ ਕਿਸਮ ਦਾ ਇੱਥੇ ਹੈ ਫੀਲਿੰਗਾਂ ਲੈਵਾਂਗੇ ਪੂਰੀਆਂ। ਪਿੱਛੇ ਨੂੰ ਬਹਿ ਕੇ ਲੋ, ਅੰਕਲ ਆ ਗਿਆ। ਅੰਕਲ ਜੀ ਦੱਸੋ ਮੈਨੂੰ ਪਾਰਕਿੰਗ ਕਿਹੜੀ ਹੈ ਮੇਰੀ? 25 ਨੰਬਰ। ਲੱਗ ਜੂਗਾ ਆਰਾਮ ਨਾਲ। ਹਾਂਜੀ ਹਾਂਜੀ ਲੱਗ ਜੂਗਾ ਜੀ, ਇਹ ਲੱਗ ਜੂਗਾ। ਫਿਰ ਆਪਾਂ ਉਧਰ ਬੰਦ ਕਰਕੇ ਰਸ਼ ਬੜਾ ਹੋਇਆ ਹੋਇਆ। ਹਾਂਜੀ ਹਾਂਜੀ ਆ ਸਾਰੇ ਕਾਰਾਂ ਵਿੱਚ ਉਹ ਕਿਸੇ ਨੇ ਪਤਾ ਨਹੀਂ ਹੁਣ ਕਿਹੜਾ ਲੱਗ ਗਿਆ ਕਾਰ। ਹਾਂਜੀ ਹਾਂਜੀ ਕੋਈ ਗੱਲ ਨਹੀਂ। ਹਾਂ ਤੁਸੀਂ ਉੱਥੇ ਆਪਣਾ ਟਰੱਕ ਲਾ ਲਓ ਥੋੜੇ ਖਿਆਲ ਨਾਲ ਮਗਰੋਂ। ਹੈ ਇਹ ਆ ਲਓ ਆਹ ਟਰਾਲਾ ਲੈ ਕੇ ਤਾਂ ਅਗਲੇ ਹਫਤੇ ਆਉਣਾ, ਫਿਰ ਉਦੋਂ ਧਿਆਨ ਰੱਖਿਓ ਮਾੜਾ ਜਿਹਾ, ਹਨਾ? ਉਹ ਤਾਂ ਫਿਰ ਹਾਂਜੀ। ਹੋ ਹੀ ਬਥੇਰੇ ਕੋਲ। ਹਾਂਜੀ ਹਾਂਜੀ ਠੀਕ ਹੈ ਜੀ। ਨਾ ਮੈਨੂੰ ਦਿਖਾ ਦੇਣਗੇ ਦਫ਼ਤਰ। ਹਾਂਜੀ ਹਾਂਜੀ ਉਹ ਲਿਖਾਇਆ, ਮੈਨੂੰ ਲੱਗਦਾ ਉਹ ਨਹੀਂ ਹੈਗਾ। ਕੱਲ ਦਾ ਮੈਨੂੰ ਉਹਨੇ ਦੱਸਿਆ ਸੀ, ਕਹਿੰਦੇ ਵੀ ਜਿਹੜੇ ਉੱਥੇ ਅੰਕਲ ਹੁੰਦੇ ਉਹਨਾਂ ਨਾਲ ਗੱਲ ਕਰ ਲਿਓ। ਹਾਂਜੀ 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 ਬਾਬਾ ਜੀ। ਆ ਇਧਰ ਮੈਂ ਯੂਨੀਅਨ ਵਾਲੀ ਯਾਰਡ 'ਚ ਪੱਕਾ ਸਪਾਟ ਲਿਆ ਨਾ ਹੁਣ। ਹਾਂਜੀ ਬਈਲੀਓ, ਸੋ ਗੱਲ ਹੈਗੀ ਇਦਾਂ, ਅੱਜ ਸਾਰੀ ਦਿਹਾੜੀ ਲੱਗ ਗਈ। ਮੈਂ ਸਵੇਰੇ ਆ ਗਿਆ ਸੀਗਾ ਘਰੇ ਤੇ ਹਨੇਰਾ ਹੋ ਗਿਆ। ਕਹ ਲਓ ਸੂਰਜ ਛਿਪ ਗਿਆ। ਤੇ ਜਿਹੜੇ ਕੰਮ ਪਰ ਤੁਹਾਨੂੰ ਪਤਾ ਹੀ ਆ ਵੀ ਮੇਨਟੇਨੈਂਸ ਜਿਹੜੀ ਜ਼ਰੂਰੀ ਆ। ਹੁਣ ਜਿਹੜੀ ਮੇਨਟੇਨੈਂਸ ਆਪਾਂ ਕੀਤੀ ਆ ਉਹ ਤੁਹਾਨੂੰ ਮੈਂ ਦੱਸ ਹੀ ਦਿੰਦਾ ਆ। 3-4 ਚੀਜ਼ਾਂ ਸੀਗੀਆਂ ਜਿਹੜੀਆਂ ਅੱਜ ਕੀਤੀਆਂ। ਇੱਕ ਤਾਂ ਆਹ ਸਟੀਅਰਿੰਗ ਵਾਲੀ ਤੁਹਾਨੂੰ ਮੈਂ ਦੱਸ ਹੀ ਦਿੱਤੀ ਹੈ ਗੱਲ। ਹੁਣ ਜਿੱਦਾਂ ਮਤਲਬ ਕਿ ਉਤਰਨਾ ਤਾਂ ਸਟੀਅਰਿੰਗ 'ਚ ਲੱਤ ਫਸਦੀ ਆ। ਭੈਣ ਜੀ ਤੇ ਇਹ ਉਤਰ ਲਈ ਆਪਾਂ ਨੂੰ ਐਂ ਕਰਨਾ ਪਿਆ ਕਰਨਾ ਮਾੜਾ ਜਿਹਾ, ਤੇ ਜਾਂ ਸੀਟ ਲੋ ਕਰਨੀ। ਹੁਣ ਸੀਟ ਲੋ ਕਰਾਂਗੇ ਨੈਕਸਟ ਤੇ ਛੇਤੀ। ਤੇ ਦੂਜਾ ਕੰਮ ਆਪਾਂ ਨੇ ਕੀਤਾ ਹੈਗਾ ਜੀ, ਜਿਹੜਾ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀਗਾ ਵੀ ਸ਼ਾਕ ਚੇਂਜ ਕੀਤੇ ਆਪਾਂ। ਸ਼ਾਕ ਕਾਲੀ ਪਾਤੇ ਆ, ਪੇਂਟ ਪੂੰਟ ਕਰਨ ਦਾ ਟਾਈਮ ਹੈ ਨਹੀਂ ਸੀਗਾ, ਇਸ ਕਰਕੇ ਸ਼ਾਕ ਕਾਲੀ ਪਾ ਲਏ ਆਪਾਂ। ਤੇ ਤੀਜਾ ਕੰਮ ਆ ਹੋਇਆ ਜੀ, ਆਪਾਂ ਇੱਥੇ ਪਰਮਾਨੈਂਟ ਸਪਾਟ ਲੈ ਲਿਆ ਇੱਕ। ਤੇ ਹੁਣ ਜਿੱਦਾਂ ਸਪਰੈਡ ਲੱਗਣਾ ਆਪਣੇ ਕੋਲ, ਨਹੀਂ ਹੋਰ ਨਹੀਂ ਦੱਸਣਾ ਮੈਂ ਤੁਹਾਨੂੰ। ਮਤਲਬ ਕਿ ਜਿੱਦਾਂ ਜਿਹੜੇ ਯਾਰ 'ਚ ਪਹਿਲਾਂ ਟਰੱਕ ਖੜਾਉਂਦਾ ਸੀ ਉੱਥੇ ਜਗ੍ਹਾ ਘੱਟ ਗਈ ਮੋਰੇ, ਤੇ ਉਹਦੇ ਕਰਕੇ ਆਪਣਾ ਕਹਿ ਲਓ ਵੀ ਰੱਬ ਤੁਹਾਡਾ ਭਲਾ ਕਰੇ। ਕਈ ਵਾਰੀ ਮੋਰੇ ਟਰੱਕ ਖੜੇ ਹੁੰਦੇ ਤੇ ਆਪਣੇ ਵਾਲਾ ਫਿਰ ਤੁਹਾਨੂੰ ਪਤਾ ਬੈਕ ਬੂਕ ਔਖਾ ਲੱਗਦਾ ਸੀਗਾ। ਇੱਕ ਉਹ ਕੰਮ ਕੀਤਾ ਹੈਗਾ ਜੀ ਪਰਮਾਨੈਂਟ ਸਪਾਟ ਵਾਲਾ। ਤੇ ਇੱਕ ਆਹ ਕਲੈਂਪ ਜਿਹੜਾ ਸੀਗਾ, ਉਹ ਜਿਹੜਾ ਕਲੈਂਪ ਲੀਕ ਕਰਦਾ ਸੀਗਾ ਉਹ ਚੇਂਜ ਕਰਾਤਾ ਹੈਗਾ ਆਪਾਂ ਨੇ। ਨਵਾਂ ਕਲੈਂਪ ਤੇ ਨਵੀਂ ਗੈਸਕਟ ਪਾਤੀ ਆ। ਤੇ ਮਾੜੀ ਜੀ ਪਾਵਰ ਲਾਸ ਸੀਗਾ ਇਹਦਾ ਮਾੜਾ ਜਿਹਾ ਟਰੱਕ ਦਾ, ਤੇ ਉਹ ਪਾਵਰ ਲਾਸ ਜਿਹੜਾ ਆ ਹੁਣ ਨਹੀਂ ਹੋਊਗਾ। ਤੇ ਬਾਕੀ ਤੁਹਾਨੂੰ ਪਤਾ ਆ ਗੁੱਡ ਓਲਡ ਬਿਗ ਔਰੇਂਜ, ਇਹ ਤਾਂ ਤੁਹਾਨੂੰ ਪਤਾ ਹੀ ਆ, ਭਾਵੇਂ ਗੰਦਾ ਵੀ ਹੋਵੇ ਤਾਂ ਵੀ ਲੁਕਸ ਗੁੱਡ। ਪਰ ਅੱਜ ਚੰਗਾ ਗੰਦਾ ਹੋਇਆ, ਸਟੈਕਸ ਦੀ ਭੈਣ ਨੂੰ ਬਣਿਆ ਪਿਆ। ਮੱਛਰ ਹੀ ਮੱਛਰ, ਧੋਣਾ ਪੈਣਾ ਵਾ ਇਹ ਟਰੱਕ ਯਾਰ। ਬਾਹਲਾ ਹੀ ਮੱਛਰ ਮਰ ਗਿਆ ਵੀ, ਭੈਣ ਕਿੱਥੋਂ ਭੱਜ ਗਿਆ ਮੱਛਰ ਇੰਨਾ। ਤੇ ਤੋਂ ਵੀ ਨਹੀਂ ਡਰਦੇ ਮਿੱਤਰਾ ਮੱਛਰ ਜਿਹੜੇ ਆ। ਡਰਾ ਡਰੂ ਲਿਆ ਕਰ ਇਹਨਾਂ ਨੂੰ ਸਾਲਿਆਂ ਨੂੰ ਕਿਤੇ। ਯਾਰ ਆਪਣੀ ਆਹ ਆ ਖੁੱਲੀ ਡੁੱਲੀ ਯਾਰ ਆ। ਅੱਗੇ ਤੇ ਫਲੋਰ ਟੁੱਟ ਗਿਆ ਸੀਗਾ, ਤਾਂ ਕਰਕੇ ਮੈਂ ਇੱਥੋਂ ਪਾਰਕ ਕਰਨ ਖੜਿਆ ਸੀਗਾ। ਮਿੱਟੀ ਬਹੁਤ ਉੜਦੀ ਸੀਗੀ ਤੇ ਹੁਣ ਇਹਨੀ ਫਲੋਰ ਜੇ ਸੈੱਟ ਕਰਤੀ ਆ, ਤਾਂ ਮੈਂ ਕਿਹਾ ਚਲੋ ਦੁਬਾਰਾ ਇੱਥੇ ਨਾਲੇ ਪਰਮਾਨੈਂਟ ਸਪਾਟ ਮਿਲ ਗਿਆ, ਤੇ ਮੈਂ ਚਲੋ ਦੁਬਾਰਾ ਪਾਰਕ ਕਰਨਾ ਸ਼ੁਰੂ ਕਰ ਲਈਏ ਇਹਨੂੰ। ਇੱਥੇ ਫੁੱਲ ਮਿਲਾ ਕੇ ਓਕੇ ਰਿਪੋਰਟ ਆ। ਹੁਣ ਥੋੜ੍ਹੇ ਚਿਰ ਬਾਅਦ ਆਪਾਂ ਨੇ ਆ ਜਿਹੜੇ ਹੈਗੇ ਆ ਟੂਲ ਬਾਕਸ ਇਹ ਲਾ ਲੈਣੇ ਆ, ਕਿਉਂਕਿ ਮੈਨੂੰ ਚੰਗੇ ਨਹੀਂ ਲੱਗਦੇ ਇਹ। ਤੇ ਅੱਜ 5th ਵੀਲ ਬਿਲਕੁਲ ਪਿੱਛੇ ਲਾਇਆ ਪਿਆ, ਕਾਫੀ ਪਿੱਛੇ ਲਾਇਆ ਪਿਆ ਅੱਜ 5th ਵੀਲ। ਤੇ ਆਹ ਪਤਾ ਨਹੀਂ ਕਾਲੂ ਜੀ ਕਿੱਥੋਂ ਲੱਗੀ ਉਹ, ਮੈਨੂੰ ਲੱਗਦਾ। ਮੈਂ ਉਹਨੂੰ ਪੁੱਛਿਆ ਮਕੈਨਿਕ ਨੂੰ, ਮੈਂ ਕਿਹਾ ਕੀ ਲੱਗਾ ਲੱਗਦਾ ਤੈਨੂੰ? ਕਹਿੰਦਾ ਵੀ ਕੋਈ ਚੀਜ਼ ਥੱਲੇ ਆ ਗਈ ਹੋਊਗੀ, ਉੱਥੋਂ ਲੱਗੀ ਹੋਇਆ ਇਹ ਕਾਲੂ ਜੀ। ਕਹਿੰਦਾ ਤੇਰੇ ਟਰੱਕ ਦੀ ਨਹੀਂ ਹੈਗੀ। ਮੈਂ ਕਿਹਾ ਠੀਕ ਆ। ਇੱਦਾਂ ਗੱਲਾਂ ਬਾਤਾਂ ਮਤਲਬ। ਚਲੋ ਫਿਰ ਵੈਲਿਓ ਆਪਾਂ ਮਿਲਦੇ ਅਗਲੀ ਵੀਡੀਓ ਦੇ ਵਿੱਚ। ਤੇ ਹੁਣ ਚੱਲੀਏ ਆਪਾਂ ਘਰ ਨੂੰ, 2 ਦਿਨ ਕਰਾਂਗੇ ਚਿੱਲ, ਤੇ ਫਿਰ ਰੋਡ 'ਤੇ ਆ ਕੇ ਮਾਰੂੰਗਾ ਗੱਲਬਾਤ। ਸਤਿ ਸ਼੍ਰੀ ਅਕਾਲ।